एवरीवन वेलकम टू माई पंजाबी टू इंग्लिश क्लास। पहला आपां एक वीडियो दे विच फोनिक साउंड्स कीतियां सी, ठीक है। फोनिक साउंड सी जिहड़ियां वो तो सिर्फ मेन साउंड सीगियां अपने लैटर्स दियां। अल्फाबेट दे हुंदे आ लैटर 26 दियां साउंड्स मेन साउंड सीगियां। बट की हुंदा है यही लैटर्स कई बार किसी अलग दे डिफरेंट वर्ड दे विच डिफरेंट साउंड दे जांदे आ। क्यों दे जांदे आ? हुण अज आपां एक लैटर बारे गल करांगे, सी बारे, ठीक है। सी लैटर है ना जिहड़ा ਉਹ कई बार कक्के की वॉइस दिंदा, कई बार सस्से की वॉइस दिंदा। ਇਹਦੀਆਂ टू साउंड्स ਹੁੰਦੀਆਂ ਨੇ, ਇੱਕ ਨੂੰ ਹਾਰਡ ਸਾਊਂਡ ਬੋਲਦੇ ਆ, ਦੂਜੇ ਨੂੰ ਸੌਫਟ ਸਾਊਂਡ ਬੋਲਦੇ ਆ। ਜਿਹੜੀ ਹਾਰਡ ਸਾਊਂਡ ਹੁੰਦੀ ਹੈ ਉਹ ਕੱਕੇ ਦੀ ਵੌਇਸ ਹੁੰਦੀ ਹੈ, ਠੀਕ ਹੈ, ਕੇ ਦੀ ਸਾਊਂਡ ਦਿੰਦੀ ਹੈ। ਸੌਫਟ ਸਾਊਂਡ ਹੁੰਦੀ ਹੈ ਉਹ ਸੱਸੇ ਦੀ ਸਾਊਂਡ ਦਿੰਦੀ ਹੈ, ਮਤਲਬ ਐਸ ਦੀ ਆਵਾਜ਼ ਆਉਂਦੀ ਹੈ। ਤੇ ਕਦੋਂ ਇਹ ਕੱਕੇ ਦੀ ਆਵਾਜ਼ ਦਿੰਦੀ ਹੈ, ਕਦੋਂ ਸੱਸੇ ਦੀ ਦਿੰਦੀ ਹੈ, ਆਪਾਂ ਇਹ ਗੱਲ ਅੱਜ ਇਹ ਵੀਡੀਓ ਦੇ ਵਿੱਚ ਜਾਣਾਂਗੇ, ਠੀਕ ਹੈ। ਸੀ ਦੇ ਨਾਲ ਜੇ ਏ ਲੱਗਿਆ ਹੋਵੇ, ओ ਹੋਵੇ, ਯੂ ਹੋਵੇ, ਇਹਨਾਂ ਲੈਟਰਸ ਦੇ ਵਿੱਚੋਂ ਕੋਈ ਲੈਟਰ ਹੋਵੇ ਤਾਂ ਇਹ ਕੱਕੇ ਦੀ ਆਵਾਜ਼ ਦਿੰਦੀ ਆ, ਠੀਕ ਹੈ। ਇਹ ਹੁੰਦੀ ਹੈ ਹਾਰਡ ਸਾਊਂਡ। ਹੁਣ ਆਪਾਂ ਐਗਜ਼ਾਮਪਲਸ ਦੇ ਥਰੂ ਇਹ ਜ਼ਿਆਦਾ ਕਲੀਅਰ ਕਰ ਲਾਂਗੇ। ਜਿੱਦਾਂ ਸੀ ਦੇ ਨਾਲ ਏ, ਠੀਕ ਹੈ, ਕਿਹੜੇ ਕਿਹੜੇ ਵਰਡਸ ਐਗਜ਼ਾਮਪਲ ਲੈ ਲੈਂਦੇ ਆਪਾਂ। ਕੈਟ, ਠੀਕ ਹੈ, ਕੈਪ, ਕੈਟਲ, ਇਹ ਸਾਰਿਆਂ ਦੇ ਵਿੱਚ ਕੱਕੇ ਦੀ ਆਵਾਜ਼ ਆ ਰਹੀ ਹੈ ਨਾ। ਨੈਕਸਟ ਹੈ ਸੀ ਦੇ ਨਾਲ ਓ ਲੱਗਿਆ ਹੋਵੇ, ਓਕੇ, ਜਿਵੇਂ ਕੋਟ, ਕਾਮ। ਇਹ ਸੀ ਦੇ ਨਾਲ ਯੂ ਲੱਗਿਆ ਹੋਵੇ, ਜਿੱਦਾਂ ਕੱਪ, ਕੱਟ, ਓਕੇ, ਕਲਚਰ, ਠੀਕ ਹੈ। ਨੈਕਸਟ ਹੈ ਸੀ ਦੇ ਨਾਲ ਜੇ ਆਈ, ਈ, ਵਾਈ ਇਹਨਾਂ ਵਿੱਚੋਂ ਕੁਛ ਲੱਗਿਆ ਹੋਵੇ ਤਾਂ ਇਹ ਸੱਸੇ ਦੀ ਸਾਊਂਡ ਦਿੰਦੀ ਹੈ ਜ਼ਿਆਦਾਤਰ, ਠੀਕ ਹੈ। ਇਹਨੂੰ ਬੋਲਦੇ ਆ ਸੌਫਟ ਸਾਊਂਡ। ਜਿਵੇਂ ਸੀ ਦੇ ਨਾਲ ਆਈ ਲੱਗਿਆ ਹੋਇਆ, ਠੀਕ ਹੈ, ਵਰਡਸ ਹੈਗੇ ਆ ਜਿਵੇਂ ਸਿਟੀ ਹੋ ਗਿਆ, ਠੀਕ ਹੈ, ਸਿਨੇਮਾ, ਸਰਕਲ, ਇਹਨਾਂ ਸਾਰਿਆਂ ਦੇ ਵਿੱਚ। ਸੀ ਪਲਸ ਈ ਹੋਵੇ, ਸੈੱਲ, ਸੈਂਟਰ। C plus Y ਹੋਵੇ, ਸਾਈਕਲ, ਸਿਲੰਡਰ, ਇਹ ਸਾਰੇ, ਓਕੇ। ਤੇ ਇੱਕ ਐਗਜ਼ਾਮਪਲ ਆਪਾਂ ਹੋਰ ਲੈਂਦੇ ਹਾਂ, ਜਿੱਦਾਂ ਸਰਕਲ, ਠੀਕ ਹੈ। ਸਰਕਲ ਦੇ ਵਿੱਚ ਸੱਸੇ ਦੀ ਆਵਾਜ਼ ਵੀ ਆ ਰਹੀ ਹੈ, ਸੀ ਇੱਥੇ ਵੀ ਹੈ, ਸੀ ਇੱਥੇ ਵੀ ਹੈ, ਬਟ ਵੌਇਸ ਅਲੱਗ ਅਲੱਗ ਆ ਰਹੀ ਹੈ ਆਪਾਂ ਨੂੰ ਪ੍ਰੋਨਾਂਸੀਏਸ਼ਨ ਟਾਈਮ। ਸਰਕਲ, ਠੀਕ ਹੈ, ਸੀ ਆਈ ਸੱਸੇ ਦੀ ਆਵਾਜ਼ ਆ ਰਹੀ ਹੈ ਇੱਥੇ, ਜਿਹੜੀ ਸੀ ਐਲ ਹੈ ਇੱਥੇ ਕੀ ਆ ਰਹੀ ਹੈ, ਕੱਕੇ ਦੀ ਆਵਾਜ਼ ਆ ਰਹੀ ਹੈ, ਸਰਕਲ, ਠੀਕ ਹੈ। ਤੇ ਜਿੱਦਾਂ ਸੀ ਆਈ ਆਰ, ਸੀ ਐਲ, ਓਕੇ, ਇੱਥੇ ਕੀ ਹੈ ਸ, ਇੱਥੇ ਕੀ ਹੈ ਕ, ਠੀਕ ਹੈ। ਵੈਸੇ ਹੀ ਇੰਗਲਿਸ਼ ਦੇ ਜਿਹੜੇ ਰੂਲਸ ਹੁੰਦੇ ਨੇ ਇਹ ਇੰਨੇ ਪ੍ਰੋਪਰ ਤੇ ਨਹੀਂ ਹੁੰਦੇ ਵੀ ਮਤਲਬ ਹਰੇਕ ਵਰਡ 'ਤੇ ਇਹ ਯੂਜ਼ ਹੁੰਦੇ ਨੇ, ਬਟ ਜ਼ਿਆਦਾਤਰ ਹੁੰਦੇ ਆ, ਠੀਕ ਹੈ, ਮੋਸਟਲੀ ਹੁੰਦੇ ਆ। ਕਈ ਵਾਰ ਨਹੀਂ ਵੀ ਹੁੰਦੇ, ਜਿੱਦਾਂ ਹੁਣ ਆਪਾਂ ਨੇ ਇਹ ਸਾਰਾ ਕੀਤਾ ਸੀ ਵੀ ਕੱਕੇ ਦੀ ਸਾਊਂਡ ਦਿੰਦੀ ਹੈ, ਠੀਕ ਹੈ। ਸੀ ਦੇ ਨਾਲ ਐਲ ਤਾਂ ਆਪਾਂ ਕੀਤਾ ਨਹੀਂ ਹੈਗਾ, ਬਟ ਜਿੱਦਾਂ ਜਿੱਦਾਂ ਤੁਹਾਡੀ ਪ੍ਰੈਕਟਿਸ ਹੁੰਦੀ ਜਾਊਗੀ ਤੁਸੀਂ ਇਸ ਤੋਂ ਵੱਧ ਇਹ ਤੋਂ ਜਾਣੂ ਹੁੰਦੇ ਜਾਓਗੇ। ਜਸਟ ਆਪਾਂ ਨੇ ਕੀ ਕਰਨਾ ਸੀ ਵੀ ਜਿਹੜੀ ਇਹ ਹਾਰਡ ਸਾਊਂਡ ਕਿਹੜੀ ਹੁੰਦੀ ਹੈ ਸੀ ਦੀ, ਸੌਫਟ ਸਾਊਂਡ ਕਿਹੜੀ ਹੁੰਦੀ ਹੈ, ਅੰਡਰਸਟੈਂਡ, ਓਕੇ। ਨੈਕਸਟ ਹੈ ਆਪਣਾ ਜੀ, ਜੀ ਲੈਟਰ ਹੈ, ਓਕੇ। ਜੀ ਗਿਵਸ ਦ ਸਾਊਂਡ ਗ। ਆਪਾਂ ਫੋਨਿਕ ਸਾਊਂਡ ਦੇ ਵਿੱਚ ਇੱਦਾਂ ਹੀ ਕੀਤਾ ਸੀ ਨਾ ਕਿ ਇਹ ਗ ਦੀ ਸਾਊਂਡ ਦਿੰਦਾ, ਬਟ ਇਹ ਟੂ ਸਾਊਂਡਸ ਹੁੰਦੀਆਂ ਨੇ ਇਹਦੀਆਂ। ਕਿਹੜੀ ਕਿਹੜੀਆਂ ਹੁੰਦੀਆਂ ਨੇ? ਹਾਰਡ ਸਾਊਂਡ ਅਤੇ ਸੌਫਟ ਸਾਊਂਡ। ਹਾਰਡ ਸਾਊਂਡ ਕਿਹੜੀ ਹੁੰਦੀ ਹੈ ਇਹਦੀ? ਜਿਹੜੀ ਗ ਦੀ ਵੋਇਸ ਆਉਂਦੀ ਹੈ, ਠੀਕ ਹੈ, ਜੀ ਦੀ ਆਵਾਜ਼ ਆਉਂਦੀ ਹੈ। ਅਤੇ ਇੱਕ ਹੁੰਦੀ ਹੈ ਸੌਫਟ ਸਾਊਂਡ, ਜਿੱਥੇ ਜੇ ਦੀ ਸਾਊਂਡ ਆਉਂਦੀ ਹੈ ਪ੍ਰਨਾਊਂਸ ਕਰਨ ਟਾਈਮ ਵਰਡਸ ਨੂੰ। ਇੱਥੇ ਜੇ ਦੀ ਆਵਾਜ਼ ਦਿੰਦਾ, ਉੱਥੇ ਉਹਨੂੰ ਸੌਫਟ ਸਾਊਂਡ ਬੋਲਿਆ ਜਾਂਦਾ। ਹਾਰਡ ਸਾਊਂਡ ਆਫ ਜੀ, ਹਾਰਡ ਸਾਊਂਡ ਦੀਆਂ ਆਪਾਂ ਐਗਜ਼ਾਮਪਲਸ ਦੇਖ ਲੈਂਦੇ ਹਾਂ, ਜਿੱਦਾਂ ਗੋਟ, ਠੀਕ ਹੈ, ਗੁੱਡ, ਓਕੇ, ਗੇਟ, ਇੱਥੇ ਗ ਦੀ ਸਾਊਂਡ ਆ ਰਹੀ ਹੈ। ਨੈਕਸਟ ਆ ਗਈ ਜੀ ਸੌਫਟ ਸਾਊਂਡ। ਸੌਫਟ ਸਾਊਂਡ ਆਫ ਜੀ, ਜ ਦੀ ਸਾਊਂਡ ਆਉਂਦੀ ਹੈ ਜਿੱਥੇ।
ਮੋਸਟਲੀ ਆਫਨ ਕੀ ਹੁੰਦਾ ਜੀ ਦੇ ਨਾਲ ਜਿੱਥੇ ਈ ਆਈ ਵਾਈ ਜਿਹੜੇ ਵਰਡ ਦੇ ਵਿੱਚ ਲੱਗਿਆ ਹੁੰਦਾ ਉਹ ਵਰਡ ਦੇ ਵਿੱਚ ਇਹ ਸਾਊਂਡ ਦਿੰਦਾ ਜ ਦੀ। ਮੋਸਟਲੀ ਇਹ ਨਹੀਂ ਆਪਾਂ ਕਹਿੰਦੇ ਵੀ ਹਰੇਕ ਵਰਡ ਦੇ ਵਿੱਚ ਇਹ ਰੂਲ ਅਪਲਾਈ ਹੁੰਦਾ, ਬਟ ਮੋਸਟਲੀ ਯੂਜ਼ ਹੁੰਦਾ ਇੱਦਾਂ, ਠੀਕ ਹੈ। ਜਿੱਦਾਂ ਇਹਦੇ ਵਿੱਚ ਹੈ ਜੀ ਆਈ ਜੈਂਟ, ਠੀਕ ਹੈ, ਇਹਦੇ 'ਚ ਜ ਦੀ ਸਾਊਂਡ ਦੇ ਰਿਹਾ, ਆਹ ਵਾਲਾ ਜੀ ਆਈ ਹੈ ਜਿਹੜਾ। ਓਕੇ, ਨੈਕਸਟ ਹੈ ਜਿਰਾਫ। ਓਕੇ, next is G-E, general, gentle. Next is G-Y, Egypt, gym. ਓਕੇ, ਇਹ ਸਾਰੇ ਸੀ ਇਹਦੀਆਂ ਐਗਜ਼ਾਮਪਲ ਸੀਗੀਆਂ ਵੀ ਜੀ ਦੇ ਨਾਲ ਜਦੋਂ ਆਈ ਲੱਗਿਆ ਹੁੰਦਾ ਉਦੋਂ ਵੀ ਜ ਦੀ ਸਾਊਂਡ ਦੇਊਗਾ, ਜਦੋਂ ਈ ਲੱਗਿਆ ਹੁੰਦਾ ਉਦੋਂ ਵੀ, ਜਦੋਂ ਜੀ ਦੇ ਨਾਲ ਵਾਈ ਲੱਗਿਆ ਹੁੰਦਾ ਉਦੋਂ ਵੀ ਇਹ ਸੌਫਟ ਸਾਊਂਡ ਦੇਊਗਾ, ਆਪਣਾ ਜੀ ਹੋਊਗਾ ਜਿੱਥੇ ਵੀ, ਠੀਕ ਹੈ। ਤੇ ਐਕਸੈਪਸ਼ਨਸ ਦਾ ਮਤਲਬ ਕੀ ਹੈ, ਕਈ ਵਾਰ ਇਹੋ ਜਿਹੇ ਵਰਡਸ ਦਿੰਦੀ ਹਾਂ ਮੈਂ ਤੁਹਾਨੂੰ ਜਿਨ੍ਹਾਂ 'ਤੇ ਇਹ ਰੂਲ ਅਪਲਾਈ ਨਹੀਂ ਹੁੰਦਾ। ਕੁਝ ਕੁ ਵਰਡ ਆਪਾਂ ਦੱਸਦੇ ਹਾਂ ਤੁਹਾਨੂੰ। ਟਾਈਗਰ, ਗਿਵ, ਗਰਲ, ਟਾਈਗਰ। ਇਹਨਾਂ ਦੇ ਵਿੱਚ ਜੀ ਦੇ ਨਾਲ ਆਈ ਲੱਗਿਆ ਹੋਇਆ, ਇਹਦੇ 'ਚ ਵੀ ਜੀ ਦੇ ਨਾਲ ਆਈ ਲੱਗਿਆ ਹੋਇਆ, ਜੀ ਦੇ ਨਾਲ ਈ ਲੱਗਿਆ ਹੋਇਆ, ਬਟ ਸਾਊਂਡ ਦੇ ਰਹੇ ਨੇ ਗ ਦੀ। ਗਿਵ ਹੈ ਨਾ, ਗਰਲ, ਟਾਈਗਰ। ਇਸੇ ਤਰ੍ਹਾਂ ਜ਼ਰੂਰੀ ਨਹੀਂ ਹੈ ਵੀ ਹਰੇਕ ਵਰਡ 'ਤੇ ਇਹ ਰੂਲ ਨੇ ਜਿਹੜੇ ਅਪਲਾਈ ਹੋਣਗੇ, ਬਟ ਇਹਦੀਆਂ ਇਹ 2 ਸਾਊਂਡਸ ਹੁੰਦੀਆਂ ਨੇ ਮੋਸਟਲੀ, ਇਹਨਾਂ ਦੇ ਨਾਲ ਇਹ ਸਾਊਂਡ ਦੇਊਗਾ ਜ਼ ਦੀ। ਇਸੇ ਤਰ੍ਹਾਂ ਜੋ ਸਾਊਂਡਸ ਆਪਣੀਆਂ ਰਹਿ ਗਈਆਂ ਉਹ ਆਪਾਂ ਇਸ ਤੋਂ ਬਾਅਦ ਵੀਡੀਓਜ਼ ਦੇ ਵਿੱਚ ਡਿਸਕਸ ਕਰਾਂਗੇ। ਤੇ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਲਾਈਕ ਐਂਡ ਸ਼ੇਅਰ ਮਾਈ ਵੀਡੀਓ ਆਲਸੋ। ਥੈਂਕਸ ਫॉर ਵਾਚਿੰਗ।